के शहीद भगत सिंह कोऑपरेटिव सोसाइटी सीगे जिन्होंने मिस रिप्रजेंटेशन ऑफ फैक्ट्स ते साडे अफसरां दी कलूजन दे नाल इत्थे एक प्रॉपर्टी साडे तो जिहड़ी है ओह हथियाण दी कोशिश कीती। 20 साल पुराना ऑलमोस्ट 22 साल पुराना केस हैगा वे। अल्टीमेटली हाई कोर्ट नू ये गल समझ आ गई कि भी इत्थे जिहड़ा वे ट्रस्ट दे नाल फ्रॉड हो रहा वे ते उन्होंने साडी रिट अलाउ करती। एक पुरानी जिहड़ी 76 नंबर FIR आ उहनू री इनवैसटीगेट करन लई जिहड़ी री इनवैसटीगेशन चल रही हैगी आ कमिश्नर पुलिस लुधियाणा नू 3 महीने का टाइम दिता वै भी इमीडिएटली इहदे जिहड़ा सानू इन द फॉर्म ऑफ एफीडेविट जिहड़ा वै सानू दिता जावे। साडे ट्रस्ट दे ऑफिशियल्स आ उहनां अगेंस्ट FIR हो गई है, एक अद्धा अरैसट भी हो गया वै ते हुण उह इनवैसटीगेशन जिन्नी भी हो रही है उह हुण कोऑपरेटिव सोसाइटीज़ दे अगेंस्ट है। डिफरेंट लैवल ते ना डिफरेंट तरीके नाल इनवॉल्वमेंट हुई है, कई जगह ते साडे EO इनवॉल्वड हैगे आ, कई जगह ते साडे जिहड़े ड्राइंग ब्रांच दे बंदे इनवॉल्वड हैगे आ, कई जगह ते साडे लीगल ब्रांच दे बंदे इनवॉल्वड हैगे आ। 101% बिकॉज़ के चेयरमैन जिहड़ा जदों रेजोल्यूशन पास हुंदा वा उहदे च चेयरमैन और EO दी बड़ी अहम भूमिका हुंदी है, जद तक उह दोनों एग्री नहीं करदे, प्लस जिहड़े उस टाइम दे ट्रस्टी जिहड़े सीगे कि ट्रस्टी जिहड़े हैगे उस नूं एक्नोलेज नहीं करते, वो तद तक वो रेजोल्यूशन पास नहीं होता। सिस्टम दे विच बड़ा वड्डा फेलियर जिहड़ा सिस्टम दे विच एक सिंडीकेट काम कर रहा सीगा, असी उस सिंडीकेट नूं जिहड़ा वह नकेल पा ली है। इंप्रूवमेंट ट्रस्ट च चोर आवे उहदे दिमाग च सीना जोरी ना आवे, वह डर के इत्थे आवे, उन्हां नूं पता होवे वी इत्थे मैं जे आया और मैं किते फड़िया गया तो मेरे अगेंस्ट स्ट्रिंजेंट एक्शन होगा वो जरूर होगा। बेसिकली जेडे कोऑपरेटिव सोसाइटीज़ दे फ्रॉड का सानू इस तरह उजागर होया, एक शहीद भगत सिंह कोऑपरेटिव सोसाइटी सीगे जिन्होंने मिस रिप्रजेंटेशन ऑफ फैक्ट्स तो साडे अफसरां दी कलूजन दे नाल इत्थे एक प्रॉपर्टी साडे तो जिहड़ी है वह हथियाण की कोशिश की। ये 20 साल पुराना ऑलमोस्ट 22 साल पुराना केस हैगा वे, तो ये अल्टीमेटली बड़े पड़ा हुए पहला डिस्ट्रिक्ट कंज्यूमर फिर स्टेट फिर नैशनल फिर अल्टीमेटली हाई कोर्ट नू ये गल समझ आ गई कि भी इत्थे जिहड़ा वे ट्रस्ट दे नाल फ्रॉड हो रहा वे तो उन्होंने साडी रिट अलाउ करती, तो उन्होंने एक पुरानी जिहड़ी 76 नंबर FIR आ उहनू री इनवैसटीगेट करन लई जिहड़ी री इनवैसटीगेशन चल रही हैगी आ कमिश्नर पुलिस लुधियाणा नू 3 महीने का टाइम दिता वै भी इमीडिएटली इहदे जिहड़ा सानू इन द फॉर्म ऑफ एफीडेविट जिहड़ा वै सानू दिता जावे, ते होपफुली उहदे विच हाले तिकर जिहड़े साडे ट्रस्ट दे ऑफिशियल्स आ उहनां अगेंस्ट FIR हो गई है, एक अद्धा अरैसट भी हो गया वै ते हुण उह इनवैसटीगेशन जिन्नी भी हो रही है ਉਹ ਹੁਣ ਕੋਆਪਰੇਟਿਵ ਸੋਸਾਇਟੀਜ਼ ਦੇ ਅਗੇਂਸਟ ਹੈਗੀ ਜਿਹੜੀ FIR 76 ਨੰਬਰ ਦੇ ਵਿੱਚ ਅਰੈਸਟ ਪਾਈ ਗਈ ਹੈ ਜੀ ਜੀ FIR 76 ਨੰਬਰ ਅਰੈਸਟ ਪਾਈ ਗਈ ਹੈ ਜੀ ਉਹਦੀ ਇਹ ਹੋ ਗਏ ਮੇਰੇ 20-25 ਦਿਨ ਹੋ ਗਏ ਤੇ ਜਿਹੜੀ ਸੋਸਾਇਟੀਆਂ ਕਿੰਨੀਆਂ ਨੇ ਉਹ ਸੋਸਾਇਟੀਆਂ ਦੇ ਕਿੰਨੇ ਮੈਂਬਰ ਨੇ ਜਿਨ੍ਹਾਂ ਨੂੰ ਇਸ ਇਨਵੈਸਟੀਗੇਸ਼ਨ 'ਚ ਬੁਲਾਇਆ ਜਾ ਰਿਹਾ ਉਹ ਸਾਰੇ ਉਹ ਇਹ ਇਨਵੈਸਟੀਗੇਸ਼ਨ ਕਰ ਰਹੀ ਹੈ ਸਿੱਟ ਸਾਨੂੰ ਇਹਦੇ ਬਾਰੇ ਅਸੀਂ ਉਹਨਾਂ ਨੂੰ ਸਿਰਫ ਅਸਿਸਟ ਕਰ ਰਹੇ ਹਾਂ ਜੋ ਸਾਡੇ ਤੋਂ ਰਿਕਾਰਡ ਮੰਗਦੇ ਆ ਉਹਨਾਂ ਨੇ ਉਹਨਾਂ ਤੋਂ ਉਹਨਾਂ ਦੇ ਮੈਂਬਰ ਪ੍ਰੈਜ਼ੀਡੈਂਟਸ ਵਗੈਰਾ ਔਰ ਉਹਨਾਂ ਦੀ ਵਰਕਿੰਗ ਵਗੈਰਾ ਮੈਮੋਰੈਂਡਮ ਆਫ ਐਸੋਸੀਏਸ਼ਨ ਵਗੈਰਾ ਬਾਰੇ ਸਾਰੀ ਡਿਟੇਲ ਬੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਰਹੀ ਹੈ। ਡਿਫਰੈਂਟ ਲੈਵਲ 'ਤੇ ਨਾ ਡਿਫਰੈਂਟ ਤਰੀਕੇ ਨਾਲ ਇਨਵੋਲਵਮੈਂਟ ਹੋਈ ਹੈ, ਕਈ ਜਗ੍ਹਾ 'ਤੇ ਸਾਡੇ EO ਇਨਵੋਲਵਡ ਹੈਗੇ ਆ, ਕਈ ਜਗ੍ਹਾ 'ਤੇ ਸਾਡੇ ਜਿਹੜੇ ਡਰਾਇੰਗ ਬ੍ਰਾਂਚ ਦੇ ਬੰਦੇ ਇਨਵੋਲਵਡ ਹੈਗੇ ਆ, ਕਈ ਜਗ੍ਹਾ 'ਤੇ ਸਾਡੇ ਲੀਗਲ ਬ੍ਰਾਂਚ ਦੇ ਬੰਦੇ ਇਨਵੋਲਵਡ ਹੈਗੇ ਆ, ਤੇ ਉਹ ਸਾਰੀ ਇਨਵੈਸਟੀਗੇਸ਼ਨ ਚੇਅਰਮੈਨ ਸਾਡੇ ਇੱਕ ਸੀਗੇ ਮਿਸਟਰ BD ਅਗਰਵਾਲ ਉਸ ਲੈਵਲ ਤੇ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਇਨਵੋਲਵਮੈਂਟ ਰਹੀ ਹੋ ਸਕਦੀ ਹੈ 101% ਹਾਂ 101% ਬਿਕੋਜ਼ ਕਿ ਚੇਅਰਮੈਨ ਜਿਹੜਾ ਜਦੋਂ ਰੈਜ਼ੋਲੂਸ਼ਨ ਪਾਸ ਹੁੰਦਾ ਵਾ ਉਹਦੇ 'ਚ ਚੇਅਰਮੈਨ ਔਰ EO ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ, ਜਦ ਤੱਕ ਉਹ ਦੋਨੋਂ ਐਗਰੀ ਨਹੀਂ ਕਰਦੇ, ਪਲੱਸ ਜਿਹੜੇ ਉਸ ਟਾਈਮ ਦੇ ਟਰਸਟੀ ਜਿਹੜੇ ਸੀਗੇ ਕਿ ਟਰਸਟੀ ਜਿਹੜੇ ਹੈਗੇ ਉਸ ਨੂੰ ਐਕਨੋਲੇਜ ਨਹੀਂ ਕਰਦੇ ਉਹ ਤਦ ਤੱਕ ਉਹ ਰੈਜ਼ੋਲੂਸ਼ਨ ਪਾਸ ਨਹੀਂ ਹੋ ਸਕਦਾ। ਸਰ ਇੱਕ ਜਿਹੜੀ ਇਹਨਾਂ ਦੀ ਐਕਚੁਅਲ ਜਗ੍ਹਾ ਸੀਗੀ ਇਹ ਟਰਸਟ ਦੀ ਉਹ ਕਿਹੜੀ ਸੀਗੀ? ਮੈਂ ਸੋਸਾਇਟੀ ਦੀ ਇਹ ਸ਼ਹੀਦ ਭਗਤ ਸਿੰਘ ਸੋਸਾਇਟੀ ਦੀ 1, 2, 3 ਨੰਬਰ ਖਸਰਾ ਸੀ। ਉਹ ਕਿਹੜੀ ਪੈਂਦੀ ਹੈ ਐਸ ਪਰ ਐਕਟ? ਉੱਥੇ ਜੇ ਤੁਸੀਂ ਉਹਨੂੰ ਸੁਪਰ ਇੰਪੋਜ਼ ਕਰੋ ਅੱਜ ਦੀ ਡੇਟ 'ਚ ਅੰਬੇਡਕਰ ਨਗਰ
ਤੁਸੀਂ ਇਹ ਕਹਿ ਰਹੇ ਹੋ ਕਿ ਐਕਚੁਅਲ ਚ ਟਰਸਟ ਨੇ ਉਹਨਾਂ ਦੀ ਜਗ੍ਹਾ ਕੋਈ ਇਨਕੁਆਇਰ ਅਕਵਾਇਰ ਕੀਤੀ ਹੋਈ ਨਹੀਂ ਸੀ? ਉਹ ਸਾਡੇ ਲੇਆਊਟ ਦਾ ਪਲਾਨ ਸੀਗਾ, ਐਕਵਾਇਰ ਸਾਨੂੰ ਨਹੀਂ ਕੀਤੀ ਸਾਨੂੰ ਅਸੀਂ ਉਹਨਾਂ ਨੂੰ ਉਹਨਾਂ ਨੇ ਐਗਜ਼ੈਂਪਸ਼ਨ ਮੰਗੀ, ਅਸੀਂ ਉਹਨਾਂ ਨੂੰ ਐਗਜ਼ੈਂਪਸ਼ਨ ਦਿੱਤੀ, ਪਰ ਉਹ ਐਗਜ਼ੈਂਪਸ਼ਨ ਦੇ ਵਿੱਚ ਇਹਨਾਂ ਨੇ ਉਸ ਲੇਆਊਟ ਨੂੰ ਮਿਸ ਰਿਪ੍ਰਜੈਂਟ ਕੀਤਾ। ਉਹਨਾਂ ਨੇ ਜਿਹੜੇ ਸਾਡੇ ਜਿਹੜੇ ਡਰਾਇੰਗ ਸੀਗੀਆਂ ਉਹਨਾਂ ਨੂੰ ਫੱਜ ਕੀਤਾ, ਅਤੇ ਉਸ ਦੇ ਬੇਸ 'ਤੇ ਉਹਨਾਂ ਨੇ ਆਪਣਾ ਅਧਿਕਾਰ ਬਣਾਇਆ ਕਿ ਵੀ ਸਾਨੂੰ ਤਾਂ ਤੁਸੀਂ ਕਿਉਂਕਿ ਸਾਡੀ ਜਗ੍ਹਾ ਕੰਜ਼ਿਊਮ ਕਰ ਲਈ ਹੈ ਇਸ ਕਰਕੇ ਸਾਨੂੰ ਸਾਡੇ ਪਲੋਟ ਦਿਓ। ਸਰ ਇਹ ਟੋਟਲ ਕਿੰਨੇ ਕੁ ਦਾ ਫਰੋਡ ਤੁਸੀਂ ਬਚਾ ਲਿਆ? ਇੱਕ ਟਰੱਸਟ ਦੀ ਇਨਕਮ ਹੀ ਹੋਈ ਇੱਕ ਤਰ੍ਹਾਂ ਦਾ ਇਹ, ਕਿਉਂਕਿ ਦੇਣੇ ਪੈਣੇ ਸੀ, ਨਹੀਂ ਤਾਂ ਹਾਰੇ ਹੋਏ ਸੀਗੇ। ਦੇਖੋ ਜੇ ਇਹਦੀ ਕੋਈ ਇਹਦਾ ਦੇਖੋ ਇੰਪੋਰਟੈਂਟ ਇਹਦੀ ਵੈਲਿਊ ਨਹੀਂ ਹੈ, ਇੰਪੋਰਟੈਂਟ ਇਹ ਹੈ ਕਿ ਵੀ ਅਸੀਂ ਜਿਹੜਾ ਸਿਸਟਮ ਦੇ ਵਿੱਚ ਬੜਾ ਵੱਡਾ ਫੇਲੀਅਰ, ਜਿਹੜਾ ਸਿਸਟਮ ਦੇ ਵਿੱਚ ਇੱਕ ਸਿੰਡੀਕੇਟ ਕੰਮ ਕਰ ਰਿਹਾ ਸੀਗਾ, ਅਸੀਂ ਉਸ ਸਿੰਡੀਕੇਟ ਨੂੰ ਜਿਹੜਾ ਵੈ ਨਕੇਲ ਪਾ ਲਈਏ। ਅੱਜ ਤੋਂ ਬਾਅਦ ਇਹ ਰਿਜ਼ੋਲਵ ਹੋ ਗਿਆ ਵੈ ਵੀ ਕੋਈ ਵੀ ਆਦਮੀ, ਕਿਉਂਕਿ ਅਲਟੀਮੇਟਲੀ ਜਿਹੜਾ ਕਾਮਨ ਮੈਨ ਹੈ, ਜਿਹੜਾ ਆਮ ਆਦਮੀ ਹੈ, ਜਿਹਦੀ ਹਾਰਡ ਅਰਨਡ ਮਨੀ ਇਹਦੇ ਵਿੱਚ ਇਨਵੋਲਵ ਹੁੰਦੀ ਹੈ ਕਿਸੇ ਘਰ ਬਣਾਉਣ ਦੇ ਵਿੱਚ, ਜਦੋਂ ਉਹਦੀ ਇਲੀਗਲ ਜਾਂ ਅਨਔਥੋਰਾਈਜ਼ ਨਿਕਲਦੀ ਹੈ, ਉਸ ਨੂੰ ਬੜਾ ਵੱਡਾ ਸ਼ੌਕ ਮਿਲਦਾ ਵੈ ਕਿ ਵੀ ਇਹ ਮੇਰੇ ਨਾਲ ਕੀ ਕਿੱਡਾ ਵੱਡਾ ਧੋਖਾ ਹੋ ਗਿਆ। ਪਰ ਧੋਖੇ ਦੇ ਪਿੱਛੇ ਹੁੰਦੇ ਕੌਣ ਹੈ? ਹੁੰਦੇ ਹੈਗੇ ਆ ਸਿੰਡੀਕੇਟ, ਇਹੋ ਜਿਹੇ ਮਾਫੀਆ ਜਾਂ ਇਹੋ ਜਿਹਾ ਲੈਂਡ ਜਿਹੜੇ ਡੀਲਰਸ ਹੁੰਦੇ ਆ, ਜਿਹੜੇ ਕਿ ਇੰਸਟੀਟਿਊਸ਼ਨਸ ਨੂੰ ਐਕਸਪਲੋਇਟ ਕਰਕੇ ਅੱਗੇ ਚੱਲਦੇ ਹੈਗੇ ਆ। ਫਰੋਡ ਦਾ ਤਾਂ ਜਿਹੜਾ ਅੰਦਾਜ਼ਾ ਵੈ ਅੱਜ ਦੀ ਕੀਮਤ ਦੇ ਵਿੱਚ, ਜੇ 58 ਪਲੋਟ ਦਾ ਆਪਾਂ ਲਾ ਲਈਏ ਤਾਂ ਘੱਟੋ ਘੱਟ 80-90-100 ਕਰੋੜ ਦੇ ਨੇੜੇ ਤੇੜੇ ਹੋਣ। ਤੇ ਇਸ ਤੋਂ ਇਲਾਵਾ ਵੀ ਕੁਝ ਹੋਰ ਫਰੋਡ ਤੁਸੀਂ ਇੱਦਾਂ ਹੀ ਸ਼ਾਰਟਲਿਸਟ ਕੀਤੇ ਜਿਹੜੇ ਐਕਸਪੋਜ਼ ਕਰੋ? ਬਿਲਕੁਲ, ਇਹ ਗੱਲਾਂ ਨਾ ਸਾਡੇ ਹੌਲੀ ਹੌਲੀ ਜਿਹੜੀਆਂ ਵੈ ਸਾਨੂੰ ਸਮਝ ਆ ਰਹੀਆਂ ਹੈਗੀਆਂ ਵੈ। ਲੋਕ ਜਿਹੜੇ ਹੈਗੇ ਆ ਇੱਥੇ ਜਿਹਨੂੰ ਕਹੀਏ ਫ੍ਰਿਵਲਸ ਲਿਟੀਗੇਸ਼ਨ ਕਰਕੇ ਫੈਕਟਸ ਨੂੰ ਜਿਹਨੂੰ ਕਹੀਏ ਕੈਮਾਫਲੇਜ, ਉਹਨਾਂ ਨੂੰ ਰੰਗ ਦੇ ਦਿੰਦੇ ਆ, ਉਹਨਾਂ ਨੂੰ ਕੈਮਾਫਲੇਜ ਜਾਂ ਉਹਨਾਂ ਨੂੰ ਹਾਈਡ ਕਰ ਲੈਂਦੇ ਆ। ਮਿਸ ਰਿਪ੍ਰਜੈਂਟੇਸ਼ਨ ਆਫ ਫੈਕਟਸ ਐਟ ਜੁਡੀਸ਼ੀਅਲ ਲੈਵਲ ਹੁੰਦੀ ਹੈ ਅਤੇ ਕੋਲੂਜਨ ਹੁੰਦੀ ਹੈ ਸਿਸਟਮ ਸਾਰੇ ਦੀ, ਮਤਲਬ ਉਹਦੇ ਵਿੱਚ ਸਾਡੇ ਟਰੱਸਟ ਦੇ ਆਫਿਸਰਸ ਵੀ ਹੁੰਦੇ ਆ, ਟਰੱਸਟ ਦੇ ਆਫਿਸ਼ਲਸ ਵੀ ਇਨਵੋਲਵ ਹੁੰਦੇ ਆ, ਉਹਦੇ 'ਚ ਵਕੀਲ ਵੀ ਇਨਵੋਲਵ ਹੁੰਦੇ ਆ, ਉਹਦੇ ਵਿੱਚ ਮਤਲਬ ਇੱਕ ਬੜਾ ਵੱਡਾ ਤਾਣਾ ਬਾਣਾ ਬੁਣਿਆ ਜਾਂਦਾ ਵੈ, ਜਿਹਦੇ 'ਚ ਇੱਕ ਸਮੋਕ ਸਕਰੀਨ ਕ੍ਰੀਏਟ ਕੀਤੀ ਜਾਂਦੀ ਹੈ ਔਰ ਆਮ ਆਦਮੀ ਨੂੰ ਉਸਨੂੰ ਸਮਝ ਨਹੀਂ ਆਉਂਦਾ। ਬਾਈ ਦਾ ਟਾਈਮ ਫਿਰ ਉਹ ਬੈਨੀਫਿਟ ਵੀ ਲੈ ਜਾਂਦੇ ਆ, ਜਦੋਂ ਬੈਨੀਫਿਟ ਲੈ ਜਾਂਦੇ ਆ ਔਰ ਉਹ ਲੈਜੀਟੀਮੇਟਲੀ ਐਂ ਲੱਗਦਾ ਔਨ ਦਾ ਪੇਪਰ ਕਿ ਇਹ ਤਾਂ ਮੇਰਾ ਸਾਰਾ ਕੁਝ ਠੀਕ ਹੈਗਾ ਵੈ, ਉਹ ਅੱਗੇ ਆਉਂਦੇ ਆ ਅਤੇ ਅੱਗੇ ਵੇਚ ਕੇ ਫਿਰ ਪੈਸਾ ਬੁੱਕ ਕਰ ਲੈਂਦੇ ਆ। ਪਰ ਜਦੋਂ ਫਿਰ ਕਦੀ ਨਾ ਕਦੀ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਤੁਸੀਂ ਫੜੇ ਜਾਂਦੇ ਹੋ, ਫਿਰ ਇਟ ਬਿਕਮਸ ਅ ਬਿਗ ਪ੍ਰੋਬਲਮ। ਸਰ ਜਿਹੜੇ ਪਲੋਟ ਤੁਸੀਂ ਹੁਣ ਕੈਂਸਲ ਕੀਤੇ, ਕੀ ਇੱਦਾਂ ਵੀ ਇਹ ਅੱਗੇ ਕੁਝ ਪਤਾ ਓਵਰਆਲ ਕਿ ਅੱਗੇ ਦੋ ਦੋ ਤਿੰਨ ਤਿੰਨ ਵਾਰੀ ਵਿਕ ਚੁੱਕੇ ਹੋਣ? ਕਿਉਂਕਿ ਸਾਡੇ ਕੋਲ ਜਿਹੜੀ ਇਨਫੋਰਮਲ ਇਨਫੋਰਮੇਸ਼ਨ ਹੈ ਉਹ ਇਹੀ ਹੈ, ਪਰ ਸਾਡੇ ਕੋਲ ਪਹਿਲੀ ਰਜਿਸਟਰੀ ਤੋਂ ਬਾਅਦ ਜੇ ਕੋਈ ਬੰਦਾ ਆਵੇ ਤਾਂ ਹੀ ਸਾਨੂੰ ਪਤਾ ਚੱਲਦਾ ਵਾ ਕਿ ਵੀ ਕਿੰਨੇ, ਜਿਹੜਾ ਕੋਈ ਨੈਕਸਟ ਬੰਦਾ ਆਵੇ ਕਿ ਵੀ ਸਾਡੇ ਨਾਮ 'ਤੇ ਤੁਸੀਂ ਟਰੱਸਟ ਦੇ ਰਿਕਾਰਡ ਦੇ ਵਿੱਚ ਲਿਆਓ, ਅਤੇ ਉਸ ਤੋਂ ਬਾਅਦ ਹੀ ਸਾਨੂੰ ਜਿਵੇਂ 20-25 ਸਾਲ ਹੋ ਗਏ ਅਪਰੋਕਸੀਮੇਟ। ਜੀ ਜੀ, ਅਤੇ 20-25 ਸਾਲ 'ਚ ਜੇ ਦੋ ਦੋ ਤਿੰਨ ਤਿੰਨ ਵਾਰੀ ਵਿਕ ਗਏ ਹੋਣਗੇ ਤਾਂ ਅੱਜ ਕੇਸ ਜਿੱਤ ਵੀ ਗਏ ਤੁਸੀਂ, ਅਤੇ ਉਹ ਪ੍ਰੈਕਟੀਕੈਲਿਟੀ ਕਿੱਦਾਂ ਆਪਾਂ ਉਹ ਚੀਜ਼ ਨੂੰ ਵਾਪਸ ਲੈ ਪਾਵਾਂਗੇ? ਦੇਖੋ ਉਹਦਾ ਸਾਡੇ ਕੋਲ ਲੀਗਲੀ ਅਸੀਂ ਬਹੁਤ ਸਟਰੋਂਗ ਹੈ ਉਹਦੇ 'ਚ, ਜਿਹੜੀ ਚੀਜ਼ ਅਨਔਥੋਰਾਈਜ਼ਡ ਸਾਡੀ ਜਿਹੜਾ, ਦੇਖੋ ਐਨੀਥਿੰਗ ਬਾਈ ਇੱਕ ਵਾਰੀ ਜਿਹੜੀ ਫਰੋਡ ਦੇ ਨਾਲ ਚੀਜ਼ ਆ ਗਈ ਆ ਉਹ ਫਰੋਡੋਲੈਂਟ ਹੀ ਰਹੇਗੀ, ਉਹਦਾ ਸਾਡੇ ਐਕਟ ਦੇ ਵਿੱਚ ਕਾਨੂੰਨ ਬਿਲਕੁਲ ਸਾਨੂੰ ਰਿਸਟੋਰ ਕਰਦਾ ਸਾਡੇ ਰਾਈਟਸ। ਹੁਣ ਜਿਹੜੀ ਵੀ ਪ੍ਰੋਬਲਮ ਹੈਗੀ ਆ ਉਹਨਾਂ ਦੀ ਹੈ, ਪਰ ਜ਼ਮੀਨੀ ਲੈਵਲ 'ਤੇ, ਪਰ ਸਾਰੇ ਨਾਲੋਂ ਵੱਡੀ ਗੱਲ ਤਾਂ ਇਹ ਵੈ ਕਿ ਜੇ ਕਿ ਅਸੀਂ ਆਪਣੇ ਸਿਸਟਮਸ ਨੂੰ ਜਦ ਤੱਕ ਮਜ਼ਬੂਤ ਨਹੀਂ ਕਰਾਂਗੇ, ਕਿਉਂਕਿ ਪਤਾ ਤਦ ਹੀ ਲੱਗਦਾ ਹੈਗਾ ਵੈ ਫਰੋਡਸ ਤੋਂ ਬਾਅਦ ਹੀ ਪਤਾ ਲੱਗਦਾ ਵੈ ਵੀ ਕਿਸ ਤਰ੍ਹਾਂ ਦਾ ਚੈਨਲ ਲੋਕਾਂ ਨੇ ਐਕਸਪਲੋਇਟ ਕੀਤਾ ਲੋਕਾਂ ਨੂੰ ਲੁੱਟਣ ਦਾ ਜਾਂ ਲੋਕਾਂ ਨੂੰ ਫਰੋਡ ਕਰਨ ਦਾ। ਉਹ ਚੀਜ਼ਾਂ ਹੁਣ ਸਾਡੇ ਸਾਹਮਣੇ ਆ ਰਹੀਆਂ, ਅਸੀਂ ਸਿਸਟਮਸ ਇਨ ਪਲੇਸ ਕਰ ਰਹੇ ਹਾਂ। ਸਾਰਿਆਂ ਨਾਲੋਂ ਵੱਡੀ ਗੱਲ ਕਿ ਜਿਹੜਾ ਇੰਪਰੂਵਮੈਂਟ ਟਰੱਸਟ 'ਚ ਚੋਰ ਆਵੇ ਉਹਦੇ ਦਿਮਾਗ 'ਚ ਸੀਨਾ ਜੋਰੀ ਨਾ ਆਵੇ, ਉਹ ਡਰ ਕੇ ਇੱਥੇ ਆਵੇ, ਉਹਨਾਂ ਨੂੰ ਪਤਾ ਹੋਵੇ ਵੀ ਇੱਥੇ ਮੈਂ ਜੇ ਆਇਆ ਔਰ ਮੈਂ ਕਿਤੇ ਫੜਿਆ ਗਿਆ ਤਾਂ ਮੇਰੇ ਅਗੇਂਸਟ ਸਟ੍ਰਿੰਜੈਂਟ ਐਕਸ਼ਨ ਹੋਵੇਗਾ, ਉਹ ਜ਼ਰੂਰ ਹੋਏਗਾ। ਸਰ ਇੱਕ ਜਿਹੜੇ ਸਾਹਮਣੇ ਵਾਲੇ ਪਾਸੇ ਮੋਲਟੋਨ ਐਕਸਟੈਂਸ਼ਨ ਦੇ ਸਾਹਮਣੇ ਵਾਲੇ ਪਾਸੇ ਜਿਹੜੇ ਅਲੋਟ ਕੀਤੇ ਗਏ ਅਕੈਡਮੀ ਹੈ ਉਹ ਸਾਰੀਆਂ ਚੀਜ਼ਾਂ, ਉਹਦੇ ਬਾਰੇ ਦੱਸੋ ਕਿ ਉਹ ਕਿੱਦਾਂ ਦਾ ਹੋਗਾ, ਉਹਦੇ 'ਤੇ ਵੀ ਕੋਈ ਕਾਰਵਾਈ ਹੋਏਗੀ? ਉਹ ਲਿਟੀਗੇਸ਼ਨ ਚੱਲ ਰਹੀ ਹੈਗੀ ਆ, ਉਹ ਲਿਟੀਗੇਸ਼ਨ ਦਾ ਜਿਹੜਾ ਰਿਜ਼ਲਟ ਆ ਜਾਏਗਾ ਤੁਹਾਨੂੰ ਅਸੀਂ ਉਹਦੇ ਬਾਰੇ ਇਨਫੋਰਮ ਕਰਦੇ ਹਾਂ। ਥੈਂਕ ਯੂ।